भाई जी गाल चंगी लगी ते शेयर लाइक कर छड़िया इंशाल्लाह करन दे त्रैण छोड़ रांदे आने एक रूम वेच त्रवे इकट्ठे अच्छा उना दी आपे गाल हो गई रोटी खान लग्या बोलना नहीं जेड़ा बोलिया उस लेके उना लून रोटी छोटी लैन दी उना रोटी वेच आई लून घट रोट सालन वेच लून आई घट ओ डरदे बोलन को ना जेड़ा बोलिया उस लून लैके आना अच्छा थालने में चाहिए लून घट बोलन को ना वो इंजे करदे करदे ना दूजा डंग आया रोटी छोटी ना को ना लून घट को ना खाती बोलन ना भाई बोलन ना वो जेड़ा बोलिया उस लून लैके आना अच्छा इंजे ना दो त्रै चार डंग सात हफ्ता लग गया अच्छा ਮੱਲੀ ਵਾਲਿਆਂ ਦੇ ਨੇ ਉਹ ਇੱਥੇ ਤਰਾਵੇ ਡੇਲੀ ਨਜ਼ਰ ਆਉਂਦੇ ਹਨ ਅੱਜ ਬਾਹਰ ਨਹੀਂ ਨਿਕਲਦੇ ਪਤਾ ਨਹੀਂ ਕਿਹਦੇ ਨੇ ਵੇਖੀਏ ਸਹੀ ਆ ਖੈਰ ਹੀ ਪਿਆਰੇ ਤਾਂ ਨਹੀਂ ਹੋ ਗਏ ਲਾ ਅੱਛਾ ਉਹ ਜਾਂਦੇ ਨੇ ਉਹਨਾਂ ਦੇ ਰੂਮ ਵਿੱਚ ਉਹ ਲੰਮੇ ਪਏ ਹੁੰਦੇ ਨੇ ਲਾਮ ਸਲੱਟੇ ਆਂ ਮੂੰਹ ਦੇ ਪਏ ਹੁੰਦੇ ਨੇ ਕੋਈ ਉਹਨਾਂ ਨੂੰ ਹੋਸ਼ ਨਹੀਂ ਆਉਂਦੀ ਮੱਲੀ ਵਾਲਾ ਨਹੀਂ ਲੱਗਦਾ ਵਾ ਮਰ ਗਏ ਨੇ ਅੱਛਾ ਮੱਲੀ ਵਾਲਾ ਨਹੀਂ ਲੱਗਦਾ ਵਾ ਮਰ ਗਏ ਨੇ ਕਿਉਂਕਿ ਪੈ ਹੀ ਇੰਜ ਹੁੰਦੇ ਨੇ ਉਹ ਡਰਦੇ ਬੋਲਣ ਕੋ ਨਾ ਪਰ ਜਿਹੜਾ ਬੋਲਿਆ ਉਸ ਲੂਣ ਲੈ ਕੇ ਆਉਣਾ ਹਾਂ ਮੱਲੇ ਵਾਲਾ ਵਾਦਾ ਸ਼ਾਦਾ ਮਾਰੀ ਜਾਂਦਾ ਹਾਂ ਕੋ ਨਾ ਬੋਲਣ ਉਹ ਕਹਾਣੀ ਆ ਕਰ ਕਾਈ ਵੇਖਣ ਬੋਲਣ ਕੋ ਨਾ ਅੱਛਾ ਮੱਲੇ ਵਾਲਿਆਂ ਦੇ ਨੇ ਪਤਾ ਨਹੀਂ ਕਦੋਂ ਦੇ ਮਰ ਗਏ ਨੇ ਇਹਨਾਂ ਦਾ ਕਫਨ ਦਫਨ ਦਾ ਇੰਤਜ਼ਾਮ ਕਰੀਏ ਅੱਛਾ ਕਫਨ ਦਫਨ ਦਾ ਇੰਤਜ਼ਾਮ ਕਰਨ ਲੱਗ ਪੁੰਦੇ ਨੇ ਉਹ ਡਰਦੇ ਬੋਲਣ ਕੋ ਨਾ ਜਿਹੜਾ ਬੋਲਿਆ ਉਸ ਲੂਣ ਲਿਆਉਣਾ ਲੈ ਕੇ ਆਉਣਾ ਉਹ ਬੋਲਣ ਕੋ ਨਾ ਕਫਨ ਦਫਨ ਦਾ ਇੰਤਜ਼ਾਮ ਹੋ ਗਿਆ ਗੁਸਲ ਛੁਸਲ ਉਹਨਾਂ ਕਰਾਇਆ ਉਹ ਨਾ ਬੋਲੇ ਅੱਛਾ ਬਸ ਜਿਹੜਾ ਬੋਲਿਆ ਉਸ ਲੂਣ ਲੈ ਕੇ ਆਉਣਾ ਉਹ ਡਰਦੇ ਬੋਲਣ ਕੋ ਨਾ ਗੁਸਲ ਗੁਸਲ ਹੋ ਗਿਆ ਅੱਛਾ ਵਾਰੀ ਆ ਗਈ ਜਨਾਜ਼ੇ ਦੀ ਹਾਂ ਜਨਾਜ਼ਾ ਲੈ ਕੇ ਵੀ ਟੁਰ ਗਏ ਮੌਲਵੀ ਜਨਾਜ਼ਾ ਜਨਾਜ਼ਾ ਪੜਾਇਆ ਕੋ ਨਾ ਬੋਲੇ ਕੋਈ ਨਾ ਬੋਲੇ ਕੋਈ ਨਾ ਬੋਲੇ ਅੱਛਾ ਬਸ ਜਿਹੜਾ ਬੋਲਿਆ ਉਸ ਲੂਣ ਲਿਆਉਣਾ ਪੈ ਜਾਣਾ ਉਹਨੂੰ ਕੋ ਨਾ ਬੋਲੇ ਅੱਛਾ ਲੈ ਕੇ ਚੌਕੀ ਜਨਾਜ਼ਾ ਜਨਾਜ਼ਾ ਹੋ ਗਿਆ ਲੈ ਕੇ ਕਬਰੇ ਵਾਲ ਚੌਕੇ ਮੌਲਵੀ ਆਦ ਹੈ ਇਹਨਾਂ ਨੂੰ ਦੱਬੋ ਤਰਵਣ ਇਕੱਠੇ ਕਿਉਂਕਿ ਤਰਾਵੇ ਇਕੱਠੇ ਮਰੇ ਨੇ ਉਹ ਆਦੇ ਠੀਕ ਹੈ ਜੀ ਇਕੱਠਿਆਂ ਦਾ ਪਿੱਛੇ ਇਹ ਕਿਹਨੂੰ ਨਾ ਚੁੱਕ ਕੇ ਲਾਇਆ ਕਬਰੇ ਵਿੱਚ ਉਹ ਕੋਈ ਨਾ ਬੋਲਿਆ ਚੱਲਿਆ ਕਿਉਂ ਨਾ ਬੋਲਿਆ ਚੱਲਿਆ ਪਰ ਮੈਂ ਬੋਲਿਆ ਤੇ ਮੈਨੂੰ ਲੂਣ ਲਿਆਉਣਾ ਪੈ ਜਾਣਾ ਸਹੀ ਕੋਈ ਨਾ ਬੋਲਿਆ ਚੱਲ ਉਹਨਾਂ ਨੂੰ ਦਰਿਆ ਵਿੱਚ ਦੂਜੇ ਦੀ ਵਾਰੀ ਆਈ ਅੱਛਾ ਦੂਜੇ ਨੂੰ ਨਾ ਚੁੱਕਿਆ ਉਹਨੂੰ ਵੀ ਦਰਿਆ ਵਿੱਚ ਅੱਛਾ ਉਹ ਵੀ ਕੋਈ ਨਾ ਬੋਲਿਆ ਉਹ ਵੀ ਕੋਈ ਨਾ ਬੋਲਿਆ ਉਹ ਵੀ ਡਰਦਾ ਕੋਈ ਨਾ ਬੋਲਿਆ ਮੈਂ ਬੋਲ ਪਿਆ ਮੈਨੂੰ ਲੂਣ ਲਿਆਉਣਾ ਪੈ ਜਾਣਾ ਅੱਛਾ ਉਹ ਦੋਵੇਂ ਕੋ ਨਾ ਬੋਲੇ ਵਾਰੀ ਆ ਗਈ ਤ੍ਰੀਜੇ ਦੀ ਤ੍ਰੀਜੇ ਜਿਹੜਾ ਮੁੰਨਾ ਚੁੱਕ ਕੇ ਲਾਇਆ ਨਾ ਵਿੱਚ ਦਰਿਆ ਪੜੀਆਂ ਛੜੀਆਂ ਦਰਿਆ ਇੱਕ ਪੜੀ ਰਹਿੰਦੀ ਹੈ ਨਜ਼ਰ ਆਉਂਦਾ ਉਹ ਇੱਕ ਆਦਾ ਅੱਛਾ ਜੀ ਪਾਓ ਮਿੱਟੀ ਉਹ ਜਾਬੋ ਜਾਬੋ ਨਾ ਬਾਂਹ ਖੜੀ ਕਰਕੇ ਆਦਾ ਅਸੀਂ ਜਿਉਂਦੇ ਜੇ ਅੱਛਾ ਉਹ ਨਾਲ ਹੀ ਦੂਜੇ ਦੋਵੇਂ ਬੋਲ ਪਾਉਂਦੇ ਨੇ ਉਹ ਆਦੇ ਨੇ ਚੱਲ ਬਾਈ ਲੈ ਕੇ ਆ ਲੂਣ ਲੂਣ ਲੈ ਕੇ ਆ ਤੂੰ ਬੋਲ ਪਿਆ